वाहिगुरु जी का खालसा, वाहिगुरु जी की फतेह। सो गुरु प्यारे, गल अपां ने अज करनी है खालसा राज दे हीरो, उस महान योधे सरदार हरि सिंह नलूआ जी दे बारे। सो ये जिहड़ी फोटो तुसी स्क्रीन उत्ते देख रहे हो, इस फोटो नूं लैके बहुत लोकां ने कहीए बेवकूफी बनाया, आम लोकां दा वो इदां बनाया कि इस फोटो दे विच जो अगे बैठे ने पहली लाइन दे विच उन्हां नूं महाराजा रणजीत सिंह दस्या गया, ते पिछे जो सरदार दाढ़ी वाले खड़े ने भारे जे इन्हां नूं सरदार हरि सिंह नलूआ दस्या गया। सो इस फोटो दा सच की है अज आपां ने ये दसना तुहानूं, ते होर भी बड़ियां दिलचस्प गल्लां तुहानूं इस वीडियो विच सरदार हरि सिंह नलूआ जी दे बारे सुणन नूं मिलणगियां। सो वीडियो नूं सारी नूं गौर नाल सुनना, कल्ली कल्ली गल नूं ते अगे जरूर शेयर करना। सरदार हरि सिंह नलूआ जी दे जीवन की कहानी 19वीं सदी के खालसा अते अफगान रिश्तियां दी गाथा है। सरदार नलवा दा वास्ता अफगानिस्तान यानी कि काबुल राज दियां तीन वख वख हकूमत करन वालियां पीढ़ियां दे नाल पिया। पहला सी अहमद शाह अबदाली दा पोतरा शाह सुजा, जो सदोजई पोपलजई खानदान दा सी। दूजा खानदान सी फतेह खान अते अमीर दोस्त मुहम्मद अते उहदे पुत्रां दा, जो मुहम्मद जई बारक जई कबीले दे सन। तीजे सन सुल्तान मुहम्मद खान, जो कि मुहम्मद जई बारक जई कबीले दे सन, अते अफगानिस्तान दे बाद विच बने बादशाह जहीर शाह, जिहड़ा कि सन 1933 ते 1973 दे उन्हां दे इह पुरखे सन, जिन्हां दा समां मतलब कि 1933 तों लैके 1973 दा सी उन्हां दे पुरखे। जरनैल हरि सिंह नलूआ अफगाना नूं लड़ाई दे मैदान दे विच दलेरी बहादरी अते निडरता दे नाल टक्करदे सन, अते इन्हां बहादुर अते लड़ाकू अफगाना उत्ते जित प्राप्त करदे सन। तां सरदार जी ने उन्हां दा इलाका जित के खालसा फौज विच शामिल कीता सी। सिखां अते अफगाना दे विच बहुत गल्लां मिलदियां ने, पर जो गल बिल्कुल सिखां विच नहीं सी ਉਹ ਸੀ ਅਫਗਾਨਾਂ ਦੀ ਇਸਲਾਮ ਪੱਖੀ ਕੱਟੜਤਾ। ਦੋਵੇਂ ਕੌਮਾਂ ਬਹਾਦਰ ਦਲੇਰ ਅਤੇ ਨਿਡਰ ਸਨ, ਸਰੀਰ ਦੇ ਤਕੜੇ ਅਤੇ ਅਣਥੱਕ ਘਾਲਣਾ ਕਰਨ ਵਾਲੇ ਸਨ। ਡਾਕਟਰ ਗੰਡਾ ਸਿੰਘ ਜਿਹਾ ਉੱਗਾ ਇਤਿਹਾਸਕਾਰ ਲਿਖਦਾ ਕਿ ਦੋਵੇਂ ਜ਼ਰੂਰਤ ਪੈਣ 'ਤੇ ਆਪਣੇ ਹਲਾਂ ਨੂੰ ਢਾਲ ਕੇ ਤਲਵਾਰਾਂ ਬਣਾ ਲੈਂਦੇ ਸਨ, ਅਤੇ ਦੋਵੇਂ ਆਪਣੇ ਮੁਖੀਆਂ ਨੂੰ ਸਰਦਾਰ ਕਹਿੰਦੇ ਸਨ। ਇਹਨਾਂ ਦੇ ਨਾਮ ਵੀ ਇੱਕੋ ਜਿਹੇ ਸਨ, ਬਸ ਸਿੰਘ ਅਤੇ ਖਾਨ ਦਾ ਫਰਕ ਸੀ, ਜਿਵੇਂ ਕਿ ਸਿੱਖਾਂ ਦੇ ਵਿੱਚ ਸ਼ੇਰ ਸਿੰਘ ਅਤੇ ਅਫਗਾਨਾਂ ਦੇ ਵਿੱਚ ਸ਼ੇਰ ਖਾਨ ਇਦਾਂ। ਸੋ 18ਵੀਂ ਸਦੀ ਤੋਂ ਪਹਿਲਾਂ ਨਾ ਕੋਈ ਖਾਲਸਾ ਰਾਜ ਸੀ ਅਤੇ ਨਾ ਅਫਗਾਨ ਰਾਜ ਸੀ। ਅਹਿਮਦ ਸ਼ਾਹ ਦੁਰਾਨੀ ਨੇ ਸੰਨ 1747 ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਰਾਜ ਸਥਾਪਿਤ ਕੀਤਾ, ਅਤੇ ਸ਼ੇਰੇ ਪੰਜਾਬ ਨੇ ਸੰਨ 1799 ਦੇ ਵਿੱਚ ਖਾਲਸਾ ਰਾਜ ਸਥਾਪਿਤ ਕੀਤਾ। ਤਾਂ ਇੱਕ ਸਿੱਖ ਲਿਖਾਰੀ ਨੇ ਖੋਜ ਕਰਕੇ ਅਫਗਾਨਿਸਤਾਨ ਦੇ ਰਾਜ ਪਿਤਾ 'ਤੇ ਕਿਤਾਬ ਵੀ ਲਿਖੀ। ਸੋ ਜਰਨੈਲ ਹਰਿ ਸਿੰਘ ਨਲੂਆ ਦੀ ਸਭ ਤੋਂ ਵੱਧ ਸ਼ਲਾਘਾ ਕਹਿੰਦੇ ਅਫਗਾਨ ਕਰਦੇ ਸਨ, ਕਿਉਂਕਿ ਉਹਦੇ ਵਿੱਚ ਉਹ ਗੁਣ ਸਨ ਜੋ ਅਫਗਾਨਾਂ ਨੂੰ ਪਿਆਰੇ ਸਨ, ਜਿਵੇਂ ਕਿ ਬਹਾਦਰੀ ਅਤੇ ਨਿਡਰਤਾ। ਸੋ ਜਿਸ ਕਿਤਾਬ ਦੇ ਵਿੱਚੋਂ ਆਪਾਂ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ, ਇਹਦੀ ਜਿਹੜੀ ਲੇਖਕਾ ਹੈ ਉਹ ਵਨੀਤ ਨਲੂਆ ਹੈ, ਜਾਣੀ ਕਿ ਸਰਦਾਰ ਸਾਹਿਬ ਦੇ ਖਾਨਦਾਨ ਵਿੱਚੋਂ ਹੈ ਵੀ। ਤਾਂ ਉਹਨੇ ਇਹ ਫੋਟੋਗ੍ਰਾਫ ਜਿਹੜੀ ਆਪਾਂ ਤੁਹਾਨੂੰ ਦੱਸੀ ਹੈ ਹੁਣ, ਜਿਹਦੇ ਬਾਰੇ ਆਪਾਂ ਹੁਣ ਖੁਲਾਸਾ ਕਰਨਾ ਹੈ, ਉਹ ਆਪਣੀ ਰਿਸਰਚ ਸਮੇਂ ਦੇਖੀ, ਜਿਹਦੇ ਬਾਰੇ ਦੱਸਿਆ ਗਿਆ ਕਿ ਹਰਿ ਸਿੰਘ ਨਲੂਆ ਅਤੇ ਸ਼ੇਰੇ ਪੰਜਾਬ ਦੀ ਇਹ ਫੋਟੋ ਹੈ ਜੋ ਕਿ ਤੁਸੀਂ ਦੇਖ ਰਹੇ ਹੋ ਸਕਰੀਨ 'ਤੇ। ਸੋ ਦਿੱਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਫੋਟੋ ਲੱਗੀ ਸੀ, ਅਤੇ ਥੱਲੇ ਲਿਖਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ ਰਾਜ ਵਿਚਕਾਰ ਲੜਾਈ ਸਮੇਂ ਦੀ ਸੰਨ 1808 ਦੀ ਤਸਵੀਰ ਹੈ। ਪਿੱਛੇ ਸਰਦਾਰ ਹਰਿ ਸਿੰਘ ਨਲੂਆ ਫਕੀਰ ਅਜੀਜ਼ੂਦੀਨ ਜਾਣੀ ਕਿ ਖੜ੍ਹੇ ਨੇ ਬੈਠੇ ਨੇ, ਜਿਹੜੇ ਉਹਨਾਂ 'ਚ ਨੇ ਲਾਰਡ ਜੰਗੀ ਲਾਟ ਮਹਾਰਾਜਾ ਰਣਜੀਤ ਸਿੰਘ, ਲਾਰਡ ਰਿਪਨ ਵਾਇਸ ਰਾਏ। ਤਾਂ ਇਹ ਫੋਟੋ ਸਿੱਖ ਘਰਾਂ ਵਿੱਚ ਵੀ ਸੁਸ਼ੋਭਿਤ ਹੈ। ਤਾਂ ਉਹ ਕਹਿੰਦੀ ਕਿ ਜਿਹੜੀ ਇਹ ਖੋਜ ਕੀਤੀ ਉਹਨਾਂ ਨੇ, ਫਿਰ ਇਹ ਸਾਬਤ ਕਰਦੀ ਹੈ ਕਿ ਇਹ ਫੋਟੋ ਮਹਾਰਾਜਾ ਸਾਹਿਬ ਅਤੇ ਹਰਿ ਸਿੰਘ ਨਲੂਏ ਦੀ ਬਿਲਕੁਲ ਵੀ ਨਹੀਂ ਹੈਗੀ। ਇਤਿਹਾਸ ਉੱਤੇ ਨਜ਼ਰ ਮਾਰਿਆ ਪਤਾ ਲੱਗਦਾ ਕਿ ਹਰਿ ਸਿੰਘ ਨਲੂਆ ਸੰਨ 1837 ਦੇ ਵਿੱਚ ਪੂਰਾ ਹੋ ਗਿਆ ਸੀ,
ਜਦੋਂ ਉਹ 46 ਸਾਲ ਦਾ ਸੀ ਤਾਂ ਮਹਾਰਾਜਾ ਸਾਹਿਬ ਸਨ 1839 ਵਿੱਚ ਚਲਾਣਾ ਕਰ ਗਏ ਸਨ। ਸਭ ਤੋਂ ਪਹਿਲਾ ਪੱਕੀ ਫੋਟੋ ਲੈਣ ਵਾਲਾ ਕੈਮਰਾ ਸਨ 1820 ਦੇ ਵਿੱਚ ਇਜਾਦ ਹੋਇਆ ਸੀ ਅਤੇ ਹਿੰਦੁਸਤਾਨ ਵਿੱਚ ਫੋਟੋਗ੍ਰਾਫੀ ਸਭ ਤੋਂ ਪਹਿਲਾਂ ਸਨ 1840 ਵਿੱਚ ਵਰਤੀ ਗਈ ਸੀ। ਹਾਂਜੀ, ਤਾਂ ਇਹ ਬਿਲਕੁਲ ਸਪਸ਼ਟ ਹੈ ਕਿ ਇਹ ਫੋਟੋ ਸਨ 1840 ਤੋਂ ਬਾਅਦ ਦੀ ਹੈ, ਜਦੋਂ ਹਰੀ ਸਿੰਘ ਨਲੂਆ ਜੀ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਦੋਵੇਂ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਸਨ। ਸੋ ਫੋਟੋ ਵਿੱਚ ਦਿਸਦੇ ਬੰਦਿਆਂ ਦਾ ਪਹਿਰਾਵਾ ਵੀ ਸਿੱਖ ਜਿਹੜਾ ਭੇਸ ਹੈ ਆਪਣਾ ਬਾਣਾ ਉਹਦੇ ਨਾਲ ਮੇਲ ਨਹੀਂ ਖਾਂਦਾ। ਸੋ ਲੇਖਕਾ ਜਿਹੜੀ ਵਨੀਤ ਨਲੂਆ, ਇਹਨੂੰ ਅਫਗਾਨਿਸਤਾਨ ਦੇ ਕਤਲ ਹੋਏ ਪ੍ਰੈਜੀਡੈਂਟ ਡਾਕਟਰ ਨਜ਼ੀਬੁੱਲਾ ਦੀ ਬੇਗਮ ਸਾਹਿਬਾਂ ਦੇ ਨਾਲ ਮਿਲਣ ਦਾ ਵੀ ਮੌਕਾ ਮਿਲਿਆ। ਤਾਂ ਇਹ ਬੇਗਮ ਸਾਹਿਬਾ ਸਰਦਾਰ ਹਰੀ ਸਿੰਘ ਨਲੂਏ ਦੇ ਵੱਡੇ ਦੁਸ਼ਮਣ ਅਮੀਰ ਦੋਸਤ ਮੁਹੰਮਦ ਦੀ ਪੀੜ੍ਹੀ ਵਿੱਚੋਂ ਸੀ। ਤਾਂ ਬੇਗਮ ਸਾਹਿਬਾ ਦੇ ਮਾਤਾ ਜੀ ਨੇ ਜਦ ਇਹ ਤਸਵੀਰ ਵੇਖੀ ਤਾਂ ਆਪਣੇ ਆਪ ਨੂੰ ਕਿਹਾ ਕਿ ਇਹ ਕੌਣ ਅਮੀਰ ਨੇ। ਪਤਾ ਲੱਗਾ ਕਿ ਇਹ ਫੋਟੋ ਅਸਲ ਦੇ ਵਿੱਚ ਅਮੀਰ ਸ਼ੇਰ ਅਲੀ ਪੁੱਤਰ ਦੋਸਤ ਮੁਹੰਮਦ ਇਤਿਆਦ ਦੀ ਹੈ। ਇਹਦੇ ਨਾਲ ਉਹਦੇ ਦੋ ਸਲਾਹਕਾਰ ਨੇ। ਇੱਕ ਹੋਰ ਤਸਵੀਰ ਦੋ ਹੋਰ ਕਿਤਾਬਾਂ ਵਿੱਚ ਛਪੀ ਹੈ ਜਿਹਦੇ ਵਿੱਚ ਇਹਨਾਂ ਸਾਰਿਆਂ ਦਾ ਨਾਂ ਵੀ ਦਿੱਤਾ ਹੋਇਆ, ਗਰੁੱਪ ਆਫ ਅਮੀਰ ਸ਼ੇਰ ਅਲੀ ਖਾਨ, ਪ੍ਰਿੰਸ ਅਬਦੁੱਲਾ ਜਾਨ ਅਤੇ ਸਰਦਾਰ, ਪਾਰਟ ਆਫ ਦੀ ਸ਼ੇਰ ਅਲੀ ਖਾਨ ਸੀਰੀਜ਼ ਬਾਈ ਬਰਕ। ਠੀਕ ਹੈ ਜੀ, ਡੇਟ ਹੈ ਦੀ 1869। ਤਾਂ ਅਮੀਰ ਸ਼ੇਰ ਅਲੀ ਖਾਨ ਨੇ ਦੋ ਵੱਖ ਵੱਖ ਸਮਿਆਂ 'ਤੇ ਅਫਗਾਨਿਸਤਾਨ 'ਤੇ ਰਾਜ ਕੀਤਾ। ਪਹਿਲਾਂ ਸੰਨ 1863 ਤੋਂ ਲੈ ਕੇ 1866 ਤੱਕ, ਦੂਜਾ ਸੰਨ 1868 ਤੋਂ ਲੈ ਕੇ 1869 ਤੱਕ। ਇਹ ਸਾਰੀ ਖੋਜ ਤੋਂ ਇਹ ਸਾਫ਼ ਸਾਬਤ ਹੋਇਆ ਕਿ ਇਹ ਫੋਟੋ ਸਰਦਾਰ ਮਹਾਰਾਜਾ ਰਣਜੀਤ ਸਿੰਘ ਅਤੇ ਸਰਦਾਰ ਹਰੀ ਸਿੰਘ ਨਲੂਆ ਦੀ ਬਿਲਕੁਲ ਵੀ ਨਹੀਂ ਹੈਗੀ। ਹਾਂਜੀ, ਸੋ ਸਰਦਾਰ ਨਲੂਆ ਜੀ ਦਾ ਪਰਿਵਾਰ, ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਸਰਦਾਰ ਹਰੀ ਸਿੰਘ ਨਲੂਆ ਲਈ ਖਾਲਸਾ ਰਾਜ ਦੀਆਂ ਜ਼ਿੰਮੇਵਾਰੀਆਂ ਸਭ ਤੋਂ ਪ੍ਰਥਮ ਸਨ ਅਤੇ ਖਾਲਸਾ ਰਾਜ ਲਈ ਉਹ ਹਰ ਸਮੇਂ ਹਰ ਕੁਰਬਾਨੀ ਲਈ ਤਿਆਰ ਰਹਿੰਦੇ ਸਨ। ਉਹ ਆਪਣੇ ਪਰਿਵਾਰ ਨਾਲ ਜੁੜਿਆ ਹੋਇਆ ਸੀ ਪਰ ਦੂਰ ਦੁਰਾਡੇ ਪਹਾੜੀ ਇਲਾਕਿਆਂ ਵਿੱਚ ਲੜਾਈਆਂ ਅਤੇ ਪ੍ਰਬੰਧਕੀ ਜ਼ਿੰਮੇਵਾਰੀਆਂ ਦੇ ਕਾਰਨ ਪਰਿਵਾਰ ਨੂੰ ਬਹੁਤ ਸਮਾਂ ਨਹੀਂ ਦੇ ਸਕੇ ਸਨ ਸਰਦਾਰ ਸਾਹਿਬ। ਤਾਂ ਅੰਗਰੇਜ਼ ਪਾਦਰੀ ਜੈਸਲ ਵੁਲਫ ਨੂੰ ਹਰੀ ਸਿੰਘ ਨਲੂਆ ਨੇ ਪੁੱਛਿਆ ਕਿ ਅਗਰ ਇਨਸਾਨ ਨੇ ਇਹ ਦੁਨੀਆ ਛੱਡਣੀ ਹੈ ਤਾਂ ਆਪਣੇ ਆਪ ਨੂੰ ਪਰਮਾਤਮਾ ਦੇ ਰਾਹ ਲਾਉਣਾ ਹੈ ਤਾਂ ਉਹ ਆਪਣੇ ਪਰਿਵਾਰ ਅਤੇ ਬੱਚਿਆਂ ਦਾ ਕੀ ਕਰੇ, ਉਹਨਾਂ ਨੂੰ ਛੱਡ ਕੇ ਜਾਣਾ ਬਹੁਤ ਮੁਸ਼ਕਲ ਜਾਪਦਾ ਹੈ, ਇਹ ਵੁਲਫ ਨੇ ਲਿਖੀ ਹੈ ਗੱਲ, ਜੋਸਫ ਵੁਲਫ ਨੇ। ਤਾਂ ਸਰਦਾਰ ਹਰੀ ਸਿੰਘ ਨਲੂਆ ਦੀ ਹਸਤੀ ਉਹਦੇ ਪਰਿਵਾਰ ਅਤੇ ਅਗਲੀਆਂ ਪੀੜ੍ਹੀਆਂ ਰਾਹੀਂ ਜੀਵਿਤ ਹੈ। ਉਸ ਸਮੇਂ ਦੇ ਮੁਤਾਬਕ ਹਰੀ ਸਿੰਘ ਨਲੂਆ ਦੀਆਂ ਦੋ ਇਸਤਰੀਆਂ ਸਨ, ਬੀਬੀ ਰਾਜ ਕੌਰ ਅਤੇ ਬੀਬੀ ਦੇਸਾਂ। ਬੀਬੀ ਦੇਸਾਂ ਦੇ ਕੁੱਖੋਂ 4 ਪੁੱਤਰ ਅਤੇ 2 ਧੀਆਂ ਨੇ ਜਨਮ ਲਿਆ। ਇਤਿਹਾਸਕਾਰ AS ਸੰਧੂ ਲਿਖਦੇ ਨੇ ਕਿ ਰਾਜ ਕੌਰ ਰਾਵਲ ਪਿੰਡੀ ਇਲਾਕੇ ਦੇ ਕੌਂਟਰੇਲਾ ਪਿੰਡ ਦੀ ਰਹਿਣ ਵਾਲੀ ਸੀ। ਧੀਆਂ ਦੀ ਗੱਲ ਕਰੀਏ ਜੇ, ਕੁੜੀ ਮਾਰਨ ਦੀ ਨਿੰਦਣਯੋਗ ਪ੍ਰਥਾ ਹਿੰਦੁਸਤਾਨ ਵਿੱਚ ਸਦੀਆਂ ਤੋਂ ਚੱਲੀ ਆਉਂਦੀ ਸੀ। ਉਦਾਹਰਣ ਦੇ ਤੌਰ 'ਤੇ ਜੰਮੂ ਦੇ ਡੋਗਰਾ ਪਰਿਵਾਰ ਦੇ ਵਿੱਚ ਸੰਨ 1871 ਤੋਂ ਪਹਿਲਾਂ ਕਿਸੇ ਧੀ ਦਾ ਵਿਆਹ ਰਿਕਾਰਡ ਵਿੱਚ ਨਹੀਂ ਦਰਜ। ਸਿੱਖ ਧਰਮ ਹਿੰਦੁਸਤਾਨ ਵਿੱਚ ਪਹਿਰਾ ਧਰਮ ਸੀ ਜਿਹਦੇ ਵਿੱਚ ਇਹ ਪ੍ਰਥਾ ਨਿੰਦੀ ਗਈ ਅਤੇ ਗੁਰੂ ਸਾਹਿਬ ਨੇ ਉਚਾਰਿਆ ਕਿ ਸੋ ਕਿਉਂ ਮੰਦਾ ਆਖੀਐ ਜਿੱਤ ਜੰਮੇ ਰਾਜਾਨ, ਅਤੇ ਇਸਤਰੀ ਦਾ ਇੱਜ਼ਤ ਮਾਣ ਬਹਾਲ ਕੀਤਾ। 10ਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵੀ ਪੁਰਾਣੀ ਪ੍ਰਥਾ ਦਾ ਵਿਰੋਧ ਕੀਤਾ ਅਤੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹ ਪ੍ਰਥਾ ਖਤਮ ਕਰਕੇ ਕੁੜੀ ਮਾਰਨ ਵਾਲਿਆਂ ਦੇ ਨਾਲ ਸੰਬੰਧ ਰੱਖਣ ਤੋਂ ਮਨਾਹੀ ਕੀਤੀ। ਤਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਵਿੱਚ ਵੀ ਇਸਤਰੀਆਂ ਯੋਧਿਆਂ ਅਤੇ ਸੂਰਬੀਰਾਂ ਦੀ ਤਰ੍ਹਾਂ ਲੜੀਆਂ ਸਨ। ਮਾਈ ਭਾਗੋ 40 ਮੁਕਤਿਆਂ ਵਾਲੀ ਲੜਾਈ ਵਿੱਚ ਗੁਰੂ ਸਾਹਿਬ ਦੀ ਕਮਾਨ ਹੇਠ ਖਿਦਰਾਣੇ ਦੀ ਢਾਬ ਵਿੱਚ ਲੜੇ ਸਨ, ਇਹ ਸਭ ਨੂੰ ਪਤਾ ਹੀ ਆ। ਹਾਂਜੀ, ਸੋ 19ਵੀਂ ਸਦੀ ਦੇ ਵਿੱਚ ਭਾਰਤ ਅਤੇ ਇੰਗਲੈਂਡ ਵਿੱਚ ਇਸਤਰੀਆਂ ਦੇ ਹਾਲਾਤ ਬਾਰੇ ਪਤਾ ਚੱਲਦਾ ਕਿ ਜੈਕਾ ਮਾਓ ਅਨੁਸਾਰ ਪੰਜਾਬ 'ਚ ਨੌਕਰਾਣੀਆਂ ਦਾਸੀਆਂ ਧੀਆਂ ਨਾਲ ਠੀਕ ਸਲੂਕ ਕੀਤਾ ਜਾਂਦਾ ਸੀ, ਉਹਨਾਂ ਦੀ ਹਾਲਤ ਹਰਮ ਦੀਆਂ ਬੀਬੀਆਂ ਤੋਂ ਬਦਤਰ ਨਹੀਂ ਸੀ। ਤਾਂ ਤਰਨ ਤਾਰਨ ਵਿੱਚ ਸੰਨ 1837 ਦੇ ਵਿੱਚ ਨਿਹੰਗ ਅਕਾਲੀ ਬਖੇੜਾ ਖੜ੍ਹਾ ਹੋਇਆ। ਅਕਾਲੀ ਫੂਲਾ ਸਿੰਘ ਦੇ ਸਮੇਂ ਦੇ ਅਕਾਲੀ ਜਥੇਦਾਰ ਨੈਣਾ ਸਿੰਘ ਜੀ ਦੀ ਵਿਧਵਾ ਨਿਹੰਗ ਸਿੰਘਣੀ ਦੇਵਾ ਸਿੰਘ ਨੇ ਹਾਲਾਤ ਵਿੱਚ ਗੜਬੜੀ ਕੀਤੀ। ਉਹ ਨਿਹੰਗ ਸਿੰਘਾਂ ਵਾਲੇ ਸਾਰੇ ਸੁਭਾਅ ਦੀ ਮਾਲਕ ਸੀ ਅਤੇ ਦੋ ਤਲਵਾਰਾਂ ਸਜਾ ਕੇ ਆਪਣੇ ਆਪ ਨੂੰ ਅਕਾਲੀਆ ਨਿਹੰਗਾਂ ਦਾ ਮੁਖੀਆ ਦੱਸਦੀ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਨੈਣਾ ਸਿੰਘ ਦੇ ਚਲਾਣੇ ਉਪਰੰਤ ਉਹਦੀ ਜਗੀਰ ਜ਼ਬਤ ਕਰ ਲਈ ਸੀ।
वह जागीर वापस लैण लई अकालियां ने झंडा चुक लिया ते धमकी दित्ती कि वह सतलुज पार करके गड़बड़ी करनगे ता शेरे पंजाब दे चलाना कर जान उपरांत ना सिर्फ उहदी नूह राणी चंद कौर अते बाद विच उहदी बहुटी राणी जिंदा ने पंजाब ते राज करन दी कोशिश कीती। उस समय दौरान राज दी इक नौकराणी मंगली ने भी चीफ मिनिस्टर लाल सिंह नूं बंगा लिया सी। ਇਹ ਕੁਝ ਤੱਥ ਦੱਸਦੇ ਨੇ ਕਿ ਇਸਤਰੀ ਦਾ ਸਥਾਨ ਸਿੱਖ ਧਰਮ ਵਿੱਚ ਬਰਾਬਰ ਦਾ ਸੀ ਅਤੇ ਆਮ ਸਿੱਖ ਘਰਾਂ ਦੇ ਵਿੱਚ ਵੀ ਗੁਰੂ ਦੇ ਹੁਕਮ ਦੀ ਪਾਲਣਾ ਸੀ। ਇਹਦੇ ਵਿਪਰੀਤ ਸਮੇਂ ਇੰਗਲੈਂਡ ਦੇ ਵਿੱਚ ਜਿਨ੍ਹਾਂ ਘਰਾਂ 'ਚ ਪੈਸਾ ਨਹੀਂ ਸੀ ਅਤੇ ਕੁੜੀਆਂ ਦੀ ਸ਼ਾਦੀ ਨਹੀਂ ਸੀ ਹੁੰਦੀ ਉਹ ਕਾਰਗੋ ਜਹਾਜ਼ਾਂ 'ਚ ਬੈਠ ਕੇ ਹਿੰਦੁਸਤਾਨ ਆ ਕੇ ਆਪਣੇ ਆਪ ਨੂੰ ਇੱਜ਼ਤ ਨਾਲ ਵੇਚਣ ਲਈ ਮਤਲਬ ਕਿ ਸਭ ਤੋਂ ਜਵਾਨ ਅੰਗਰੇਜ਼ ਅਫਸਰ ਜਾਂ ਸਿਵਲੀਅਨ ਦੇ ਨਾਲ ਵਿਆਹ ਕਰਨ ਲਈ ਆਉਂਦੀਆਂ ਸਨ। ਹਾਂਜੀ, ਸੋ ਸਰਦਾਰ ਹਰੀ ਸਿੰਘ ਨਲੂਆ ਜੀ ਦੀਆਂ ਦੋ ਧੀਆਂ ਸਨ, ਚੰਦ ਕੌਰ ਅਤੇ ਨੰਦ ਕੌਰ। ਚੰਦ ਕੌਰ ਦਾ ਵਿਆਹ ਕਾਨ ਸਿੰਘ ਦੇ ਪੁੱਤਰ ਲਹਿਣਾ ਸਿੰਘ ਕਰਝੱਕ ਨਾਲ ਹੋਇਆ ਜੋ ਸਰਦਾਰ ਦੇ ਅਧੀਨ ਕੰਮ ਕਰਦਾ ਸੀ। ਹਾਂਜੀ, ਇਹ ਪਰਿਵਾਰ ਖੱਤਰੀ ਸਿੱਖ ਸੀ ਅਤੇ ਬੜੈਚ ਜੱਟਾਂ ਵੱਲੋਂ ਵਸਾਏ ਪਿੰਡ ਕਰਝੱਕ ਦੇ ਵਸਨੀਕ ਸਨ। ਲਹਿਣਾ ਸਿੰਘ ਜਮਰੌਹ ਦੀ ਲੜਾਈ ਦੇ ਵਿੱਚ ਜਰਨੈਲ ਹਰੀ ਸਿੰਘ ਜੀ ਦੀ ਫੌਜ ਵਿੱਚ ਲੜਦਾ ਰਿਹਾ ਸੀ। ਸਰਦਾਰ ਹਰੀ ਸਿੰਘ ਦੇ ਚਲਾਣੇ ਤੋਂ ਬਾਅਦ ਚੰਦ ਕੌਰ ਅਤੇ ਲਹਿਣਾ ਸਿੰਘ ਕਰਝੱਕ ਗੁਜਰਾਂਵਾਲੇ ਵਿੱਚ ਹਰੀ ਸਿੰਘ ਦੀ ਵਿਧਵਾਰੀ ਸੇਵਾ ਵਿੱਚ ਰਹੇ। ਲਹਿਣਾ ਸਿੰਘ ਬਾਅਦ ਵਿੱਚ ਧਰਮ ਪ੍ਰਚਾਰ ਵਿੱਚ ਲੱਗੇ ਅਤੇ ਆਪਣੇ ਧਾਰਮਿਕ ਵਿਚਾਰ ਕਰਕੇ ਜਾਣੇ ਜਾਂਦੇ ਰਹੇ। ਉਹਨਾਂ ਦੇ ਸੰਨ 1893 ਵਿੱਚ ਚਲਾਣੇ ਤੋਂ ਬਾਅਦ ਉਹਨਾਂ ਦੀ ਅੱਧੀ ਪੈਨਸ਼ਨ ਅੰਗਰੇਜ਼ ਸਰਕਾਰ ਨੇ ਜ਼ਬਤ ਕਰ ਲਈ ਸੀ ਅਤੇ ਬਾਕੀ ਅੱਧੀ ਉਹਦੀ ਵਿਧਵਾ ਨੂੰ ਦਿੱਤੀ ਗਈ ਸੀ। ਜਦੋਂ ਜਮਰੌਹ ਦੀ ਲੜਾਈ ਦੇ ਵਿੱਚ ਜਰਨੈਲ ਸਿੰਘ ਨਲਵਾ ਸਖ਼ਤ ਜ਼ਖਮੀ ਕਿਲ੍ਹੇ ਵਿੱਚ ਪਿਆ ਸੀ ਤਾਂ ਉਹਨੂੰ ਆਪਣੀ ਧੀ ਨੰਦ ਕੌਰ ਦੇ ਵਿਆਹ ਦੀ ਚਿੰਤਾ ਸੀ। ਹਾਂਜੀ, ਉਹਦਾ ਵਿਆਹ ਬਾਬਾ ਗੰਢਾ ਸਿੰਘ ਬੇਦੀ ਜੋ ਕਿ ਕੋਟਲੀ ਫਕੀਰ ਚੰਦ ਜ਼ਿਲ੍ਹਾ ਸਿਆਲਕੋਟ ਦਾ ਰਹਿਣ ਵਾਲਾ ਸੀ ਉਹਦੇ ਨਾਲ ਹੋਇਆ। ਤਾਂ ਬਾਬਾ ਫਕੀਰ ਚੰਦ ਗੁਰੂ ਨਾਨਕ ਸਾਹਿਬ ਦੀ 7ਵੀਂ ਪੀੜ੍ਹੀ ਦੇ ਸਨ। ਉਹਨਾਂ ਦੇ ਵਡੇਰੇ ਬਾਬਾ ਰਾਮ ਸਿੰਘ ਬੇਦੀ ਸਿੱਖ ਕੌਮ ਦੇ ਉੱਘੇ ਸ਼ਹੀਦਾਂ ਵਿੱਚੋਂ ਸਨ ਜੋ ਕਿ ਅਫਗਾਨਾਂ ਦੇ ਮੁੱਢਲੇ ਹਮਲਿਆਂ ਦੀਆਂ ਲੜਾਈਆਂ ਦੇ ਵਿੱਚ ਸ਼ਹੀਦ ਹੋ ਗਏ ਸਨ। ਸਰਦਾਰ ਹਰੀ ਸਿੰਘ ਨਲਵਾ ਜੀ ਦਾ ਆਪਣੇ ਜੀਵਨ ਕਾਲ ਦੇ ਵਿੱਚ ਬੇਦੀ ਪਰਿਵਾਰ ਨਾਲ ਬੜਾ ਗੂੜਾ ਮਿਲਵਰਤਨ ਸੀ। ਬੀਬੀ ਨੰਦ ਕੌਰ ਦੀ 5ਵੀਂ ਪੀੜ੍ਹੀ ਦੀ ਔਲਾਦ ਨੇ ਪਾਕਿਸਤਾਨ ਬਣਨ ਤੋਂ ਪਹਿਲਾਂ ਉਹਨਾਂ ਦੇ ਪਿੰਡ ਕੋਟਲੀ ਵਾਲੇ ਘਰ ਵਿੱਚ ਉਹਨਾਂ ਦਾ ਦਾਜ ਵੇਖਿਆ ਸੀ। ਇਹਦੇ ਵਿੱਚ ਸੰਦਲ ਦਾ ਫਰਨੀਚਰ ਸੀ, ਸੋਨੇ ਦੇ ਪਾਵਿਆਂ ਵਾਲਾ ਪਲੰਘ ਸੀ ਅਤੇ ਬਾਹੀਆਂ 'ਤੇ ਚਾਂਦੀ ਦਾ ਕੰਮ ਹੋਇਆ ਸੀ। ਤਾਂ ਵੱਡੀਆਂ ਵੱਡੀਆਂ ਗਾਗਰਾਂ ਅਤੇ ਕੜਾਹੇ ਸਨ ਜਿਹਦੇ ਵਿੱਚ ਬੱਚੇ ਲੁੱਕਣ ਮਿੱਟੀ ਖੇਡਦੇ ਹੁੰਦੇ ਸਨ। ਹਰੀ ਸਿੰਘ ਨਲੂਆ ਦੀ ਭੈਣ ਦੀ ਜੇ ਗੱਲ ਕਰੀਏ ਤਾਂ ਹਰੀ ਸਿੰਘ ਨਲੂਆ ਛੋਟੇ ਉਮਰ ਦੇ ਹੀ ਸਨ ਜਦੋਂ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ ਅਤੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਉਹਦੇ ਸਿਰ 'ਤੇ ਆ ਪਈਆਂ। ਤਾਂ ਇਤਿਹਾਸ ਵਿੱਚ ਹੋਰ ਕਿਸੇ ਭਰਾ ਦਾ ਵੇਰਵਾ ਨਹੀਂ, ਉਹਨਾਂ ਦੀ ਇੱਕ ਭੈਣ ਜ਼ਰੂਰ ਸੀ। ਹਰੀ ਸਿੰਘ ਦੀਆਂ ਦਿੱਤੀਆਂ ਜਾਗੀਰਾਂ ਦੇ ਰਿਕਾਰਡ ਵਿੱਚ ਵੱਖ ਵੱਖ ਹਸਤੀਆਂ ਦੇ ਨਾਮ ਦਰਜ ਨੇ। ਉਹਨਾਂ ਵਿੱਚੋਂ ਉਹਨਾਂ ਦੀ ਭੈਣ ਕਿਸ਼ਨ ਦੇਵੀ ਦਾ ਨਾਮ ਵੀ ਮਿਲਦਾ ਹੈ। ਮੌਜਾ ਅਕਾਲਗੜ੍ਹ ਦੇ ਗੁਰਦਿਆਲ ਸਿੰਘ ਦੇ ਪੁੱਤਰ ਵਿਸਾਖਾ ਸਿੰਘ ਨਾਲ ਕਿਸ਼ਨ ਦੇਵੀ ਦੀ ਸ਼ਾਦੀ ਹੋਈ ਸੀ। ਇਹਨਾਂ ਦੀ ਕੋਈ ਔਲਾਦ ਨਹੀਂ ਸੀ। ਪੁੱਤਰ ਦੀ ਜੇ ਆਪਾਂ ਗੱਲ ਕਰੀਏ ਤਾਂ ਸਰਦਾਰ ਗੁਰਦਿੱਤ ਸਿੰਘ ਅਤੇ ਜਵਾਹਰ ਸਿੰਘ ਹਰੀ ਸਿੰਘ ਦੀ ਪਹਿਲੀ ਪਤਨੀ ਤੋਂ ਸਨ ਅਤੇ ਅਰਜਨ ਸਿੰਘ ਅਤੇ ਪੰਜਾਬ ਸਿੰਘ ਦੂਜੀ ਇਸਤਰੀ ਤੋਂ ਸਨ। ਸੋ ਹਰਿਦੁਆਰ ਦੇ ਪਾਂਡਾ ਰਿਕਾਰਡ ਮੁਤਾਬਕ ਸੰਮਰ 1865 ਸੰਨ 1808 ਵਿੱਚ ਗੁਰਦਿੱਤ ਸਿੰਘ ਪੈਦਾ ਹੋ ਚੁੱਕਿਆ ਸੀ। ਉਦੋਂ ਹਰੀ ਸਿੰਘ ਨਲੂਆ 17 ਸਾਲ ਦੇ ਸਨ। ਇੱਕ ਗੱਲ ਇਤਿਹਾਸ ਦੇ ਪੰਨਿਆਂ ਤੋਂ ਪੱਕੀ ਮਿਲਦੀ ਹੈ ਕਿ ਸਰਦਾਰ ਹਰੀ ਸਿੰਘ ਨਲੂਆ ਨੇ ਕਦੀ ਆਪਣੇ ਪੁੱਤਰਾਂ ਨੂੰ ਸਿਫਾਰਸ਼ਾਂ ਨਾਲ ਜੀਵਨ ਤਰੱਕੀ ਨਹੀਂ ਦਵਾਈ, ਯਾਨੀ ਕਿ ਸ਼ੇਰੇ ਪੰਜਾਬ ਦੇ ਰਾਜ ਵਿੱਚ ਦਰਬਾਰ ਵਿੱਚ ਕਦੇ ਸਿਫਾਰਸ਼ ਨਹੀਂ ਲਵਾਈ ਆਪਣੇ ਪੁੱਤਰਾਂ ਦੀ ਨੌਕਰੀ ਲਈ। ਹਾਂਜੀ, ਜਿਵੇਂ ਕਿ ਅੱਜ ਦੇ ਲੀਡਰ ਤੁਹਾਨੂੰ ਪਤਾ ਹੀ ਹੈ ਕਿਵੇਂ ਆਪਣੇ ਰਿਸ਼ਤੇਦਾਰਾਂ ਨੂੰ ਲਾ ਸਾਰਿਆਂ ਨੂੰ ਨੌਕਰੀ 'ਤੇ ਰਖਵਾਉਂਦੇ ਜਦੋਂ ਮੰਤਰੀ ਬਣਦੇ ਆ। ਹਾਂਜੀ, ਤਾਂ ਉਹਨਾਂ ਬਾਰੇ ਸਿਰਫ ਇੱਕੋ ਹੀ ਵੇਰਵਾ ਰਿਕਾਰਡ 'ਚ ਮਿਲਦਾ ਹੈ। ਜਦੋਂ ਹਰੀ ਸਿੰਘ ਨਲਵਾ ਪੁੱਤਰਾਂ ਸਮੇਤ ਸਨ 1835 ਦੇ ਅਖੀਰ ਵਿੱਚ ਖਾਲਸਾ ਦਰਬਾਰ ਦੇ ਵਿੱਚ ਹਾਜ਼ਰ ਸਨ ਤਾਂ ਸੋਹਣ ਲਾਲ ਸੂਰੀ ਆਪਣੇ 23 ਦਸੰਬਰ 1835 ਦੇ ਰਿਕਾਰਡ ਵਿੱਚ ਲਿਖਦਾ ਕਿ ਜਰਨੈਲ ਹਰੀ ਸਿੰਘ ਨਲਵਾ ਦੇ 5 ਹਾਥੀ ਘੋੜ ਸਵਾਰ ਜੰਬੂਰਕਾ ਸਮੇਤ ਸੋਹਣੇ ਸੱਜ ਧੱਜ ਕੇ ਪੁੱਤਰਾਂ ਸਹਿਤ ਦਰਬਾਰ ਵਿੱਚ ਆਏ। ਮਹਾਰਾਜਾ ਸਾਹਿਬ ਉਹਦੇ ਪੁੱਤਰਾਂ ਅਤੇ ਘੋੜਿਆਂ ਨੂੰ ਵੇਖ ਕੇ ਬੜਾ ਖੁਸ਼ ਹੋਏ। ਇਹ ਕੋਈ ਖਾਸ ਹੀ ਮੌਕਾ ਹੋਵੇਗਾ, ਹਰੀ ਸਿੰਘ ਨਲਵਾ ਪੁੱਤਰਾਂ ਸਹਿਤ ਦਰਬਾਰ ਵਿੱਚ ਹਾਜ਼ਰ ਨਹੀਂ ਸੀ ਆਉਂਦੇ। ਉਹ ਤਾਂ ਨੌਰਥ ਵੈਸਟ ਫਰੰਟੀਅਰ ਵਾਲੇ ਇਲਾਕੇ ਵਿੱਚ ਮਹਿਮਾ ਵਿੱਚ ਰੁੱਝੇ ਰਹਿੰਦੇ ਸਨ। ਸੋ ਉਸ ਸਮੇਂ ਕੋਈ ਖਾਸ ਗੱਲ ਹੋਊਗੀ ਜਿਹੜੇ ਕਹਿ ਲਈਏ ਵੀ ਇਹ ਹਾਜ਼ਰ ਹੋਏ ਦਰਬਾਰ 'ਚ ਸਾਰੇ। ਸੋ ਜਰਨੈਲ ਹਰੀ ਸਿੰਘ ਜੀ ਨੂੰ ਜੁਲਾਈ 1831 ਵਿੱਚ ਹੁਕਮ ਹੋਇਆ ਕਿ ਆਪਣੇ ਪੁੱਤਰ ਗੁਰਦਿੱਤ ਸਿੰਘ ਦੀ ਡਿਊਟੀ ਖਹਿਰਾਬਾਰ ਵੱਲ ਲਗਾਉਣ। ਉਹ ਅਟਕ ਦੇ ਕਿਲ੍ਹੇ ਅਤੇ ਇਲਾਕੇ ਦੀਆਂ ਹੋਰ ਕਿਲ੍ਹੇ ਦੀਆਂ ਬੰਦੀਆਂ ਵਿੱਚ ਸਮਾਨ ਰਾਸ਼ਨ
असला इकट्ठा करन अते उन्हां दी संभाल दा कार्ज सांभण। अगले साल लोहड़ी दे त्यौहार नाच गाने अते उलाह दे मौके ते जवाहर सिंह नूं सुंदर कपड़े ते मोतियां दी माला तोहफे च मिली। सो उहदी जिम्मेवारी बेला दे जंगलां दी सी जिथे शेरे पंजाब शेर दा शिकार खेडण जाया करदे सन। तां जवाहर सिंह नूं 1832 दे विच जहांगीरा दे किले की कमान भी दित्ती गई। तां ओह 1834 विच कैलाश खड्ड किले विच नियुक्त सी। ਉਹ ਤੋਂ ਬਾਅਦ ਉਹਨਾਂ ਨੂੰ ਪਿਸ਼ਾਵਰ ਵੱਲ ਡਿਊਟੀ 'ਤੇ ਭੇਜਿਆ ਗਿਆ ਅਤੇ ਉਹ ਅਫਗਾਨਾਂ ਨਾਲ ਕਈ ਝੜੱਪਾਂ ਅਤੇ ਲੜਾਈਆਂ ਵਿੱਚ ਹਿੱਸਾ ਆਪਣੇ ਪਿਤਾ ਦੇ ਚਲਾਣੇ ਕਰ ਜਾਣ ਤੱਕ ਲੈਂਦੇ ਰਹੇ। ਉਹਨਾਂ ਦੀ ਇਸ ਅਫਗਾਨਾਂ ਵਾਲੇ ਪੱਛਮੀ ਇਲਾਕੇ ਵਿੱਚ ਕਾਰਗੁਜ਼ਾਰੀ ਦਾ ਜ਼ਿਕਰ ਉਸ ਵੇਲੇ ਦੀਆਂ ਕਵਿਤਾਵਾਂ ਵਿੱਚ ਵੀ ਹੈ। ਹਾਂਜੀ, ਸੋ ਗੁਰੂ ਪਿਆਰਿਓ, ਇਹ ਸੀ ਹੁਣ ਤੱਕ ਦੀ ਵੀਡੀਓ। ਸੋ ਅਗਲੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇਹਨਾਂ ਦੇ ਪੁੱਤਰਾਂ ਬਾਰੇ, ਹੋਰ ਵੀ ਅਗਲਾ ਭਾਗ ਬਣੂਗਾ ਕਿਉਂਕਿ ਥੋੜ੍ਹੀ ਜਿਹੀ ਵੱਡੀ ਹੋ ਜਾਣੀ ਹੈ ਵੀਡੀਓ। ਇਸ ਕਰਕੇ ਅਗਲੀ ਵੀਡੀਓ ਵਿੱਚ ਆਪਾਂ ਹੋਰ ਵੀ ਜਾਣਕਾਰੀ ਦੇਵਾਂਗੇ ਤੁਹਾਨੂੰ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਦਿਓ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।